पंजाब वन प्रेजेंट्स खास मुलाकात। सत श्री अकाल जी, मैं हाँ जितेंद्र सिंह जीतू ते पंजाब वन देख रहे सारे दर्शकों का स्वागत है। तुसी देख रहे हो प्रोग्राम खास मुलाकात। खास मुलाकात विच इस वक्त साढ़े नाल साढ़े स्टूडियो विच मौजूद ने डॉक्टर गुरचरण सिंह सोढी जी। डॉक्टर साहब सत श्री अकाल जी। सत श्री अकाल सारे श्रोतियां नूं, सत श्री अकाल सारे पंजाब वन टीवी दे सत्कारयोग मेरे बच्चे अजीज बरखुरदारां नूं भी सत श्री अकाल, प्यार भरी सत श्री अकाल, नमस्कार जी। डॉक्टर गुरचरण सिंह सोढी साहब ने अज साढ़े वेड़े अपने चरण पाए ने। यह प्रोफेसनली जिथे डॉक्टर का काम कर रहे हैं उत्थे मनुखता की सेवा दे लई इह ऊच नीच जात पात तो उपर उठ के मनुखता की सेवा दे लई फ्री दवाई तक भी दे देंदे ने, जो कि बहुत वड्डा उपराला है। इह किते तो डॉक्टर ही हन अते शौक वजो एक्टर भी ने, लिखते भी ने, ते इन्हां कोलों पुछदे हां कि डॉक्टर लाइन दे विच किस तरह का एक्सपीरियंस रहा। गल इदां है कि जिहड़ी डॉक्टरी लाइन है साडी, उह साडी खानदानी है जी। मेरे दादा जी अमृतसर CMO सन, डॉक्टर रजिंद्र सिंह सोढी जी। साडे चाचा जी सन डॉक्टर हरभजन सिंह सोढी, उन्हां दे औलाद अगे बच्चे साडे भरा चाचे ताए दे वह भी डॉक्टर सन। और ये लगन मेरी बचपन तो सी कि मैं वड्डा होके डॉक्टर जरूर बना जी। पर मैं उस टाइम ते पैसा इन्ना ना होने कारण दे कारण MBBS नहीं कर सकया, तो मैं DMS की आयुर्वेदिक जी। तो आयुर्वेदिक की प्रैक्टिस जी है मेरी अज भी उदा ही चल रही है जी, जिदा शुरू तो की है और तजर्बा दिन ब दिन बद रहा। लगभग 30-35 साल हो गए ने मैं इस काम नू करते हैं जी। काफ़ी थोड़ा बारहों भी सुनने मिलता कि डॉक्टर साहब को डॉक्टर गुरचरण सिंह सोढी को असी दवाई लैके आए हैं तो पैसे घट होने करके उन्होंने मेरी हैल्प करती। शायद यही कारण सीगा कि तुसी उस पोजिशन देखिया अपने की हंडाया अपने पिंडे ते। बेटा जी गल इदा है, मैं जिंदगी दे विच दोनों पहलू अपने सामने परखे हुए ने, अमीरी भी और गरीबी भी जी। नंबर वन। नंबर दो, गुरु रामदास जी दे अंशों साढ़े कृपा है, असी उत्थे जम्मे पले हाँ, जन्म होया साडा सोढी खत्री खानदान दे विच। उस चीज़ नूं मुख रखदे आया, दया धर्म का मूल है, पाप मूल अभिमान, तुसी देना छोड़िए जब तक अटमे प्राण। दया इंसान दे अंदर होनी चाहीदी है जी। अगर कोई गरीब है, पैसे नहीं दे सकदा, उन्हूं मेडिसन दो, उन्हूं कपड़े लोड़ा कपड़ा दो, खाने लोड़ा खाना दो, वो जरूर जरूर पूरी करनी चाहिए है, चाहे अपने पैसे घट भी हो ही पूरी करनी चाहिए जी। बहुत सोहनी सोच डॉक्टर साहब तुहाड़ी, काश इस तरह की सोच जेकर साडे समाज के सारे डॉक्टर साहबान की हो जाए तो अज साडा जिहड़ा इंडिया वा साडा पंजाब वा उहदा लैवल कित्थे तां कित्थे पहुँचेगा। ये गल तुहाड़ी बिल्कुल ठीक हैगी है, पर अज वड्डे जिन्ने डॉक्टर ने MD या BBS, उन्हां दी सोच यह है कि साडियां कोठियां कारां ते करोड़ां रुपये सानूं हर मरीज कोलों लभणे चाहीदे, वध तो वध जिन्ने पैसे लभ सकदे जी जी जी। रहम नहीं उन्हां दे मन विच हैगा, पैसा पैसा ना होण करके ऑपरेशन नहीं हो पाउंदे, मरीज बेचारा उत्थे तड़फदा अपने जान तक दे देंदा, बिल्कुल फॉर्म फिल करदे आ जी पैसे पहलां लियाओ। हांजी, मैं तो यही गल कहांगा कि मेरी रिक्वेस्ट है परसनली जिहड़े डॉक्टर साहब सुन रहे ने, जिन्नी हो सकता मनुखता की सेवा करो, की पता तुहाडी उह दित्ती हुई सेवा, तुहाडा दित्ता होया दान कित्थे जा के तुहानूं अगे काम आ जावे। बिल्कुल सही गल जी, बिल्कुल सही गल है। गल्लां बातां चलदियां रहणगियां जी। डॉक्टर साहब थोड़ा जा डॉक्टर लाइन तो हट के असी गल करिए थोड़ा स्क्रीन वल। हाँ जी, स्क्रीन का किस तरह का तजुर्बा रहा? तुसी पहला थिएटर भी किया जिस तरह, तो थिएटर तो स्क्रीन वाले पासे भी आए, तो इन बिन दोनों दे विचकार किस तरह का एक्सपीरियंस रहा थोड़ा? जतिंदर बेटा जी गल इदा हैगी है कि मैं बचपन दे विच, मेरा जिहड़ा जन्म है वो तहसील फाजिलका जिला फिरोजपुर पिंड हौत कलां उत्थों दा है जी। और चार जमातां मैं जिहड़ियां मुक्तसर पढ़िया जी, पहली तो लैके चौथी तक। ओके, उत्थे असीं छोटे छोटे बचपन दे विच अपनी गली दे विच जस्ट लाइक घर दे विच बच्चे इकट्ठे होकर रामलीला करदे हुंदे सी। उह मैनूं भी उन्होंने कहना कि यार कम विच कर साडे नाल, बच्चों के नाल के करदा रहा। मैनूं फिल्मां देखण दा बड़ा शौक सी, सब तो वड्डी गल है। मैं घरों पैसे लैके भी जाना, करदिया जिद करके भी जाना भी मैं फिल्म वेखण जाना, फिल्म वेखण जाना। मेरे मन दे विच जिंदगी दे विच उत्साह यह सी कि फिल्म बहुत वधिया चीज़ है, दिल लगना, कॉमेडी होनी, खुशी होनी, हसना, होर भी कोई मैसेज जड़े संदेशे सन कई बार वो भी विचों प्राप्त होने जी।
ਤਾਂ ਮੈਨੂੰ ਅੰਮ੍ਰਿਤਸਰ ਦੇ ਵਿੱਚ, ਉਸ ਤੋਂ ਬਾਅਦ ਮੇਰੇ ਦਾਦਕੇ ਜਿਹੜੇ ਸਨ ਉਹ ਅੰਮ੍ਰਿਤਸਰ ਸਨ, ਅਤੇ ਮੇਰੇ ਪਿਤਾ ਜੀ ਸਾਨੂੰ ਸਾਰਿਆਂ ਨੂੰ ਉੱਥੋਂ ਇੱਥੇ ਅੰਮ੍ਰਿਤਸਰ ਲੈ ਆਏ ਜੀ। ਅੰਮ੍ਰਿਤਸਰ ਆ ਕੇ ਮੇਰੇ ਸ਼੍ਰੀ ਮੋਹਨ ਲਾਲ ਜੀ ਕੰਵਲ, ਮੇਰੇ ਉਸਤਾਦ ਜੀ ਜੀ, ਜਿਨ੍ਹਾਂ ਨੇ ਮੈਨੂੰ ਪਹਿਲਾ ਨਾਟਕ 1971 ਦੇ ਵਿੱਚ ਕੈਰੋ ਮਾਰਕੀਟ ਦੇ ਵਿੱਚ ਕਰਵਾਇਆ ਸਟੇਜ ਦੇ ਉੱਤੇ। ਬਸ ਉਸ ਤੋਂ ਬਾਅਦ ਇਹ ਇੱਕ ਚੰਗਿਆੜੀ ਜਿਹੜੀ ਸੀ ਲੱਗ ਗਈ। ਇਹ 1960 ਦੇ ਵਿੱਚ ਉਹਨਾਂ ਨੇ ਆਪਣੀ ਮਿਲਾਪ ਕਲਾ ਕੇਂਦਰ ਬਣਾਈ ਸੀਗੀ, ਔਰ ਉਹ ਹੀ ਜਿਹੜੀ ਸੀ ਮਿਲਾਪ ਕਲਾ ਕੇਂਦਰ ਦੇ ਬੈਨਰ ਦੇ ਹੇਠ ਹੀ ਅੱਜ ਤੱਕ ਅਸੀਂ ਪਲੇ ਕਰ ਰਹੇ ਹਾਂ। ਉਹ ਬਸ ਉਹ ਸ਼ੌਕ ਜਿਹੜਾ ਮੈਨੂੰ ਲੈਂਦਾ ਲੈਂਦਾ ਤੁਰਦਾ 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 ਅੱਜ ਇਸ ਜਗ੍ਹਾ ਦੇ ਮੁਕਾਮ 'ਤੇ ਲਾਇਆ ਆ। ਚੰਗਿਆੜੀ ਇੱਕ ਭਾਂਬੜ ਬਣ ਗਈ, ਚੰਗਿਆੜੀ ਇੱਕ ਭਾਂਬੜ ਬਣ ਗਈ। ਨਾਟਕਾਂ ਦਾ ਸ਼ੌਕ ਪੈਦਾ ਹੋਇਆ, ਨਾਟਕਾਂ ਦੇ ਸ਼ੌਕ ਪੈਦਾ ਹੋਣ ਦੇ ਨਾਲ ਨਾਲ ਘਰ ਦੇ ਪਰਿਵਾਰ, ਸ਼ਾਦੀ ਹੋਣ ਤੋਂ ਬਾਅਦ ਬੱਚਿਆਂ ਦੀ ਜ਼ਿੰਮੇਵਾਰੀਆਂ, ਉਹਨਾਂ ਨੂੰ ਵੀ ਸਾਂਭਣਾ, ਕੰਮ ਵੀ ਦੇਖਣਾ। ਕੰਮ ਤੋਂ ਇਲਾਵਾ 1976 ਦੇ ਵਿੱਚ ਮੈਂ ਰੇਡੀਓ ਸਟੇਸ਼ਨ 'ਤੇ ਅਪਰੂਵ ਹੋਇਆ ਜੀ। ਲਗਭਗ ਹੁਣ ਤੱਕ 300 ਤੋਂ ਉੱਪਰ ਮੇਰੇ ਨਾਟਕ ਜਿਹੜੇ ਰੇਡੀਓ ਦੇ ਉੱਪਰ ਹੋ ਚੁੱਕੇ ਹੋਏ ਜੀ। ਜੀ ਜੀ, ਤੁਸੀਂ ਆਪਣਾ ਜ਼ਿੰਦਗੀ ਦਾ ਪੁਰਾਣਾ ਤਜਰਬਾ ਦੱਸਿਆ ਕਿ ਜਿਸ ਤਰ੍ਹਾਂ ਤੁਹਾਨੂੰ ਫਿਲਮਾਂ ਵੇਖਣ ਦਾ ਬੜਾ ਸ਼ੌਂਕ ਹੁੰਦਾ ਸੀ, ਹਾਂ, ਕੋਮੇਡੀ ਵੇਖਣ ਦਾ ਸ਼ੌਂਕ ਹੁੰਦਾ ਸੀ ਛੋਟੇ ਹੁੰਦੇ, ਤੁਸੀਂ ਕਦੇ ਛੋਟੇ ਹੁੰਦੇ ਕਦੇ ਮਾਪਿਆਂ ਦੇ ਝਿੜਕਾਂ, ਕੰਨ ਮਰੋੜੇ ਵਾਲਾ ਸਿਸਟਮ ਜਾਂ ਸਕੂਲ ਤੋਂ ਫੁੱਟਣ ਵਾਲਾ ਕਨਸੈਪਟ, ਇਸ ਤਰ੍ਹਾਂ ਦਾ ਵੀ ਤੁਹਾਡਾ ਤਜਰਬਾ? ਇੱਦਾਂ ਦੀ ਗੱਲ ਹੋਈ ਤਾਂ ਜ਼ਰੂਰ ਹੈ, ਪਰ ਹੋਈ ਘੱਟ ਹੈ। ਹੋਈ ਇੱਦਾਂ ਹੈਗੀ ਹੈ ਕਿ ਜਦ ਪੈਸੇ ਨਹੀਂ ਆਉਣੇ ਅਤੇ ਸਿਨੇਮੇ ਦੇ ਜਿਹੜੇ ਦਰਵਾਜ਼ੇ ਹੁੰਦੇ ਸਨ ਉਹਨਾਂ ਦੇ ਬਾਹਰ ਕੰਨ ਲਾ ਕੇ ਥੱਲੇ ਬੈਠ ਕੇ ਗਾਣੇ ਸੁਣਨੇ, ਸਟੋਰੀ ਸੁਣਨੀ, ਦੂਜੇ ਦੋਸਤਾਂ ਵਿੱਚ ਜਾ ਕੇ ਝੂਠ ਬੋਲਣਾ, ਲਿਆ ਮੈਂ ਫਿਲਮ ਵੇਖਾਇਆ, ਮੈਂ ਕਿੱਦਾਂ ਮੈਂ ਵੇਖਾਇਆ, ਮੈਂ ਡਾਇਲੋਗ ਸੁਣਾ ਦਿੰਦੇ ਉਹਨਾਂ ਨੂੰ, ਗਾਣਾ ਸੁਣਾ ਦੇਣਾ ਉਹਨਾਂ ਨੂੰ, ਸੱਚ ਮੰਨਣਾ ਵੀ ਵਾਕਿਆ ਇਹ ਵੀ ਚੀਜ਼ ਹੋ ਸਕਦੀ ਹੈ। ਉਸ ਵੇਲੇ 12 ਆਨੇ ਸਾਰੀ ਟਿਕਟ ਹੁੰਦੀ ਸੀ। ਓਕੇ, ਅਤੇ ਉਹ ਚਿੰਗਿਆੜੀ ਦੇ ਵਿੱਚ 76 ਵਿੱਚ ਮੈਂ ਰੇਡੀਓ ਅਪਰੂਵ ਜਦੋਂ ਹੋਇਆ ਅਤੇ ਮੈਨੂੰ ਜਿਹੜਾ ਪਹਿਲਾ ਚੈੱਕ ਸੀ ਉਹ 75 ਰੁਪਏ ਦਾ ਮਿਲਿਆ ਸੀ। ਕਿਆ ਬਾਤ ਹੈ, 75 ਰੁਪਏ ਦਾ ਚੈੱਕ ਮਿਲਿਆ ਸੀ। ਅਤੇ ਜਦੋਂ ਮੇਰੀ ਮਾਂ ਜੀ ਨੇ ਮੇਰੇ ਪਿਤਾ ਜੀ ਨੂੰ ਇਹ ਗੱਲ ਕਹੀ ਕਿ ਤੁਹਾਡਾ ਮੁੰਡਾ ਗੁਰਚਰਨ ਸਿੰਘ ਰੇਡੀਓ 'ਤੇ ਡਰਾਮਾ ਕਰਕੇ ਆਇਆ ਅਤੇ ਅਪਰੂਵ ਹੋਇਆ, ਉਹ ਕਹਿੰਦੇ ਨਹੀਂ ਇਹ ਐਵੇਂ ਗੱਲ ਹੀ ਹੈ, ਇੱਕ ਉਹਦੀ ਕਿੱਥੋਂ ਔਕਾਤ ਹੈਗੀ ਹੈ ਕਿ ਰੇਡੀਓ 'ਤੇ ਪਹੁੰਚ ਗਿਆ। ਅੱਛਾ, ਉਹ ਜਦੋਂ ਉਸ ਟਾਈਮ 'ਤੇ ਰੇਡੀਓ ਦਾ ਇੱਕ ਕਰੇਜ਼ ਸੀਗਾ, ਹੋਰ ਤਾਂ ਕੋਈ ਐਡੀ ਵੱਡੀ ਚੀਜ਼ ਨਹੀਂ ਸੀ, ਟੀ ਵੀ ਵੀ ਨਹੀਂ ਸੀ ਹੈਗੇ ਜੀ ਜੀ, ਅਤੇ ਉਹ ਰੇਡੀਓ 'ਤੇ ਉਹਨਾਂ ਨੇ ਜਦੋਂ ਡਰਾਮਾ ਸੁਣਿਆ, ਜਦੋਂ ਮੇਰਾ ਨਾਂ ਵਿੱਚ ਅਨਾਊਂਸ ਹੋਇਆ, ਫਿਰ ਉਹ ਮੈਨੂੰ ਕਹਿਣ ਲੱਗੇ, ਕਹਿੰਦੇ ਮੈਂ ਤਾਂ ਸਮਝਦਾ ਵੀ ਤੂੰ ਐਵੇਂ ਹੀ ਆ ਪਰ ਤੂੰ ਕੁਝ ਹੈਗਾ। ਅਤੇ ਉਹ ਮੇਰੇ ਮਨ ਨੂੰ ਇੰਨਾ ਕੁ ਹੌਸਲਾ ਹੋਇਆ, ਇੰਨਾ ਕੁ ਸਕੂਨ ਹੋਇਆ ਕਿ ਮੈਨੂੰ ਇਹ ਪਤਾ ਲੱਗ ਗਿਆ ਕਿ ਮੈਂ ਵਾਕਿਆ ਹੀ ਕਦੇ ਨਾ ਕਦੇ ਕਿਸੇ ਜਗ੍ਹਾ 'ਤੇ ਮੁਕਾਮ 'ਤੇ ਪਹੁੰਚਾਂਗਾ ਜ਼ਰੂਰ ਜੀ। ਇਸ ਤੋਂ ਪਹਿਲਾਂ ਕਿ ਮੈਂ ਗੱਲ ਨੂੰ ਅੱਗੇ ਤੋਰਾਂ, ਮੇਰੇ ਦਿਮਾਗ 'ਚ ਗੱਲ ਆ ਰਹੀ ਕਿ ਤੁਸੀਂ ਕੰਨ ਲਾ ਕੇ ਉਹ ਥੀਏਟਰ ਤੋਂ ਜਿਹੜੀ ਆਵਾਜ਼ ਸੁਣਦੇ ਸੀਗੇ, ਉਹ ਕਿਹੜੀ ਫਿਲਮ ਦੀ ਆਵਾਜ਼ ਸੀਗੀ? ਉਹ ਹਿੰਦੀ ਪਿਕਚਰ ਸੀ, ਚਾਰ ਦਰਵੇਸ਼। ਚਾਰ ਦਰਵੇਸ਼, ਅਤੇ ਉਹਦੇ ਵਿੱਚ ਗਾਣੇ, ਡਾਇਲੋਗ ਉਸ ਟਾਈਮ ਦੇ ਉੱਤੇ ਬਚਪਨ ਸਾਡਾ ਸੀਗਾ, ਪਰ ਉਹ ਇੰਨਾ ਜਿਵੇਂ ਜਾਦੂ ਭਰੀਆਂ ਫਿਲਮਾਂ ਆਉਂਦੀਆਂ ਨੇ ਉਸ ਤਰ੍ਹਾਂ ਦਰਵੇਸ਼ ਬਣਦੇ ਸਨ, ਇਸ ਤਰ੍ਹਾਂ ਦੇ ਹੀਰੋ ਵੀ ਆਉਂਦਾ ਸੀ ਵਿੱਚ, ਉਹ ਉੱਡਣਾ ਉਹਨਾਂ ਨੇ ਚਾਦਰਾਂ ਵਿਛਾ ਕੇ, ਹੋਰ ਵੀ ਉਹਦੇ ਵਿੱਚ ਅੱਛਾ। ਉਸ ਟਾਈਮ ਦੇ ਜਿਹੜੇ ਮਿਊਜ਼ਿਕ ਸਨ ਉਹ ਬਹੁਤ ਵਧੀਆ ਸਨ ਜੀ ਜੀ। ਅੱਜ ਕੱਲ੍ਹ ਤਾਂ ਬੜਾ ਸੌਖਾ ਜਿਹਾ ਹੋ ਗਿਆ, ਹੁਣ ਤਾਂ ਗੱਲ ਹੀ ਕੋਈ ਨਹੀਂ ਹੈਗੀ। ਹੁਣ ਤਾਂ ਬਸ ਜਿਹਨੂੰ ਮਾੜਾ ਜਿਹਾ ਕੁਛ ਕਰਨਾ ਆਉਂਦਾ ਹੈਗਾ ਉਹ ਕਹਿੰਦਾ ਵੀ ਮੇਰੇ ਵਰਗਾ ਹੁਣ ਸਟਾਰ ਹੀ ਕੋਈ ਨਹੀਂ ਹੈਗਾ, ਸਭ ਕੁਝ ਮੈਂ ਹੀ ਹਾਂ, ਆਲ ਇਨ ਆਲ ਹਾਂ। ਉਸ ਟਾਈਮ 'ਤੇ ਇਹ ਚੀਜ਼ਾਂ ਨਹੀਂ ਸੀ। ਚਲੋ ਮੈਂ ਵਾਪਸ ਆਉਂਦਾ ਜਿੱਥੇ ਤੁਸੀਂ ਕਿਹਾ ਕਿ ਮੈਨੂੰ 75 ਰੁਪਏ ਦਾ ਚੈੱਕ ਮਿਲਿਆ। ਹਾਂਜੀ ਹਾਂਜੀ, ਅਤੇ ਦੂਰਦਰਸ਼ਨ 'ਤੇ ਬੜੀ ਖੁਸ਼ੀ ਹੋਈ, ਮੈਨੂੰ ਵੀ ਜਦੋਂ ਮੈਂ ਪਹਿਲੀ ਵਾਰੀ ਕੰਮ ਕਰਦਾ ਸੀਗਾ ਤਾਂ ਤੁਹਾਡਾ 75 ਰੁਪਏ ਦਾ ਸੀਗਾ ਅਤੇ ਮੈਨੂੰ ਬੜਾ ਖੁਸ਼ੀ ਹੋਈ, ਮੈਨੂੰ 40 ਰੁਪਏ ਮਿਲੇ ਸੀ ਅਤੇ ਮੈਨੂੰ ਅੱਜ ਵੀ ਉਹ ਸੀਨ ਯਾਦ ਆ, ਸ਼ਾਇਦ ਉਹਨਾਂ 40 ਰੁਪਿਆਂ 'ਚ ਮੇਰੇ ਕੋਲ ਅੱਜ ਵੀ 10 ਰੁਪਏ ਦਾ ਨੋਟ ਸਾਂਭਿਆ ਹੈ। ਅਤੇ ਉਹ ਹਸੀਨ ਪਲ ਯਾਦ ਤਾਂ ਰਹਿੰਦੇ ਹੀ ਹੈ ਨਾ, ਬਟ ਉਹ ਜਿਹੜਾ ਕੰਮ ਹੈ ਜਿਸ ਕੰਮ ਦੀ ਤੁਹਾਨੂੰ ਪੇਮੈਂਟ ਮਿਲੀ ਹੈ, ਮੈਂ ਜ਼ਰੂਰ ਜਾਣਨਾ ਚਾਹਾਂਗਾ ਉਹ ਡਰਾਮਾ ਕਿਹੜਾ ਸੀਗਾ। ਉਹ ਸਾਡੇ ਦਰਸ਼ਕ ਵੀ ਜ਼ਰੂਰ ਇਸ ਗੱਲ ਵਿੱਚ ਇੰਟਰਸਟ ਰੱਖਦੇ ਹੋਣਗੇ ਕਿ ਉਸ ਡਰਾਮੇ ਦੇ ਕੁਝ ਡਾਇਲੋਗਸ ਉਹਨਾਂ ਨਾਲ ਸਾਂਝੇ ਕਰੋ। ਹਾਂ, ਉਹ ਇੱਦਾਂ ਸਾਡੇ ਉਸ ਟਾਈਮ ਦੇ ਜਿਹੜੇ ਡਾਇਰੈਕਟਰ ਸਨ ਸਰਦਾਰ ਹਰਬੰਸ ਸਿੰਘ ਬੇਦੀ ਜੀ ਸਨ ਜੀ, ਔਰ ਹੇਮਰਾਜ ਸ਼ਰਮਾ ਜੀ, ਔਰ ਭਰਦਵਾਜ ਜੀ, ਜਾਨਕੀ ਦਾਸ ਭਰਦਵਾਜ ਜੀ, ਬੀਬੀ ਪ੍ਰਕਾਸ਼ ਕੌਰ ਜੀ, ਔਰ 6-7 ਕਲਾਕਾਰ ਉਹਦੇ 'ਚ ਹੋਰ ਸਨ। ਮੇਰੇ ਕੋਲ ਜਿਹੜਾ ਕਲਾਕਾਰ ਸੀ ਉਹ ਪੁੱਤਰ ਦਾ ਕਲਾਕਾਰ ਸੀ, ਮੈਂ ਪੁੱਤਰ ਸਾਂ, ਮੇਰੀ ਮਾਤਾ ਜੀ ਸਨ ਜਿਹੜੇ ਪ੍ਰਕਾਸ਼ ਕੌਰ ਸਨ, ਅਤੇ ਮੇਰੀ ਮਾਂ ਮੈਨੂੰ ਮਾਂ ਦੇ ਰੂਪ ਦੇ ਵਿੱਚ ਉਹ ਡਾਇਲੋਗ ਸੀ ਕਿ ਤੂੰ ਪੁੱਠੀਆਂ ਮੱਤਾਂ ਜ਼ਿੰਦਗੀ 'ਚ ਨਾ ਲਵੀਂ ਅਤੇ ਚੰਗੇ ਕੰਮ ਕਰੀਂ ਅਤੇ ਚੰਗਾ ਬੰਦਾ ਬਣ ਕੇ ਦੁਨੀਆ ਨੂੰ ਦਿਖਾਈ ਜੀ।
ਤਾਂ ਮੈਂ ਕਿਹਾ ਚੰਗਾ ਮਾਤਾ ਜੀ ਜਿੱਦਾਂ ਤੁਸੀਂ ਕਹੋਗੇ ਮੈਂ ਉੱਦਾਂ ਹੀ ਕਰਾਂਗਾ। ਉਹ ਡਾਇਲੋਗ ਮੈਨੂੰ ਅੱਜ ਵੀ ਯਾਦ ਹੈ। ਨਹੀਂ ਇਸ ਤਰ੍ਹਾਂ ਨਹੀਂ, ਮੈਂ ਫਿਰ ਚਲੋ ਮੈਂ ਤੁਹਾਡੀ ਮਾਂ ਦਾ ਰੋਲ ਕਰਦਾ, ਤੁਸੀਂ ਪੁੱਤਰ ਦਾ ਰੋਲ ਕਰਨਾ। ਕਿਆ ਬਾਤ, ਕਿਆ ਬਾਤ, ਚਲੋ ਕਰੋ, ਉਹਨੂੰ ਐਕਟ ਕਰਦੇ ਆ। ਠੀਕ ਹੈ, ਤੇ ਓਕੇ, ਠੀਕ ਹੈ ਠੀਕ। ਵੇ ਪੁੱਤਰਾ, ਦੱਸੋ ਮਾਤਾ ਜੀ, ਹਮੇਸ਼ਾ ਚੰਗਾ ਕੰਮ ਕਰੀ, ਕਦੀ ਜ਼ਿੰਦਗੀ 'ਚ ਪੁੱਠੇ ਕੰਮ ਨਾ ਪਈ ਅਤੇ ਨਾ ਹੀ ਪੁੱਠੇ ਮਤ ਲਈ, ਕਿਉਂਕਿ ਪੁੱਠੇ ਕੰਮ ਦਾ ਨਤੀਜਾ ਹਮੇਸ਼ਾ ਪੁੱਠਾ ਹੁੰਦਾ। ਮਾਂ ਜੀ, ਮੈਂ ਹਮੇਸ਼ਾ ਹੀ ਚੰਗੇ ਕੰਮ ਕਰਾਂਗਾ ਅਤੇ ਚੰਗਾ ਇਨਸਾਨ ਬਣ ਕੇ ਦੁਨੀਆ ਨੂੰ ਦਿਖਾਵਾਂਗਾ। ਤੁਸੀਂ ਨਾ ਬਸ ਮੇਰੇ ਸਿਰ 'ਤੇ ਹੱਥ ਰੱਖ ਕੇ ਰੱਖਣਾ ਮੇਰੇ ਮਾਂ ਜੀ। ਬਹੁਤ ਵਧੀਆ ਐਕਟ ਹੈ ਜੀ ਤੁਹਾਡਾ, ਵੈਸੇ ਐਕਟ ਮੇਰਾ ਵੀ ਮਾੜਾ ਨਹੀਂ ਹੈ ਜੀ। ਨਹੀਂ ਤੁਹਾਡਾ ਮਾੜਾ। ਅਤੇ ਗੱਲਾਂ ਬਾਤਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ, ਤੁਸੀਂ ਜੁੜੇ ਰਹੋ ਪੰਜਾਬਨ ਟੀਵੀ 'ਤੇ। ਮੈਂ ਹੁਣੇ ਗਿਆ ਅਤੇ ਹੁਣੇ ਵਾਪਸ ਆਇਆ। ਖਾਸ ਮੁਲਾਕਾਤ।